ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡੇ ਨਾਲ ਨਾਰੀਅਲ ਦੇ ਲੱਡੂਆਂ ਦੀ ਰੈਸਪੀ ਸ਼ੇਅਰ ਕਰਨ ਲੱਗੀ ਹਾਂ ਨਾ। ਇੱਕ ਕੌਲੀ ਨਾਰੀਅਲ ਦਾ ਪਰਾਦਾ ਲੈ ਲੈਣਾ, ਥੋੜਾ ਜਿਹਾ ਉੱਤੇ ਲਾਉਣ ਵਾਸਤੇ ਰੱਖ ਲੈਣਾ ਹੈ ਨਾ, ਤੇ ਪੌਣੀ ਕੌਲੀ ਖੰਡ ਦੀ ਲੈ ਲੈਣੀ, 2 ਲੀਟਰ ਦੁੱਧ, ਤੇ ਇਹ ਦੁੱਧ ਰੱਖ ਦੇਣਾ ਉੱਪਰ ਗੈਸ ਤੇ ਹੈ ਨਾ। ਫਿਰ ਵਿੱਚ ਮਿਲਾ ਦੇਣਾ ਉਹ ਸਾਰਾ ਜੋ ਹੈਗਾ ਸ਼ੂਗਰ ਤੇ ਆਹ ਨਾਰੀਅਲ ਦਾ ਪਰਾਦਾ। ਫਿਰ ਇਹਨੂੰ ਤੁਸੀਂ ਕੁੱਕ ਕਰ ਲੈਣਾ ਨਾ, ਜਾਂ ਇਹ ਜਦੋਂ ਤਾਈਂ ਇਹੋ ਜਿੱਦਾਂ ਹੋ ਜਾਂਦਾ ਨਾ, ਜਿੱਦਾਂ ਲੱਡੂ ਜਿਹੇ ਵੱਟਣ ਲਈ, ਜਿੱਦਾਂ ਆਪਣਾ ਜੋ ਨਹੀਂ ਆਟਾ ਗੁੰਨਣਾ ਇੱਦਾਂ ਜਦੋਂ ਹੋ ਜਾਂਦਾ ਬਣ ਜਾਂਦਾ, ਫਿਰ ਇਹਨੂੰ ਠੰਡਾ ਹੋਣ ਵਾਸਤੇ ਤੁਸੀਂ ਰੱਖ ਦੇਵੋ ਹੈ ਨਾ। ਤੇ ਜਦੋਂ ਠੰਡਾ ਹੋ ਜਾਏ ਬਾਅਦ ਵਿੱਚ ਛੋਟੇ ਛੋਟੇ ਪੇੜੇ ਜਿਹੇ ਬਣਾ ਲੈਣੇ, ਜਿੱਦਾਂ ਕਿ ਤੁਹਾਨੂੰ ਚੰਗੇ ਲੱਗਦੇ ਹਨ। ਬਣਾ ਕੇ ਤੇ ਉੱਤੇ ਨਾਰੀਅਲ ਦਾ ਬਰਾਦਾ ਲਗਾ ਦੇਣਾ, ਤੇ ਤਿਆਰ ਆ ਖਾਣ ਨੂੰ ਹੈ ਨਾ। ਤੁਸੀਂ ਟਰਾਈ ਕਰਕੇ ਦੇਖਣਾ ਕਿੱਦਾਂ, ਵਧੀਆ ਸਵਾਦ ਬਣੇ ਸੀ। ਮੈਂ ਤਾਂ ਖਾ ਕੇ ਦੇਖਿਆ, ਤੇ ਪਰ ਇਹ ਥੋੜ੍ਹਾ ਹੀ ਖਾਣਾ ਚਾਹੀਦਾ, ਕਹਿੰਦੇ ਗਰਮੀ 'ਚ ਗਰਮੀ ਕਰਦਾ ਨਾ, ਫਿਰ ਇਹ ਗਰਮ ਹੁੰਦਾ ਨਾਰੀਅਲ। ਤੇ ਤੁਸੀਂ ਆਪਣੇ ਸੁਝਾਅ ਦੇਣੇ ਜੀ, ਵਧੀਆ ਕਰਨ ਵਾਸਤੇ, ਜਿੱਦਾਂ ਪ੍ਰੇਰਨਾ ਦੇਣੀ ਤੁਸੀਂ। ਹੋਰ ਤੁਸੀਂ ਸਾਰਿਆਂ ਨੇ ਆਪਣਾ ਖਿਆਲ ਰੱਖਣਾ, ਤੇ ਮਿਲਦੇ ਹਾਂ ਤੁਹਾਨੂੰ ਹੋਰ ਵੀਡੀਓ ਦੇ ਵਿੱਚ ਨਾ। ਓਕੇ ਜੀ, ਬਾਏ ਬਾਏ, ਥੈਂਕ ਯੂ। ਸੌਰੀ, ਮੈਨੂੰ ਇੱਕ ਗੱਲ ਚੇਤਾ ਭੁੱਲ ਗਈ ਸੀ ਕਿ ਇਹ 'ਚ ਕੜਛੀ ਤੁਸੀਂ ਨਾ ਫੇਰਦੇ ਰਹਿਣਾ, ਨਹੀਂ ਤਾਂ ਥੱਲੇ ਲੱਗਣ ਦਾ ਡਰ ਰਹਿੰਦਾ ਹੈ ਨਾ ਲਗਾਤਾਰ। ਚਲੋ ਜੀ, ਓਕੇ ਜੀ, ਬਾਏ।